ਅੱਜ ਦਾ ਜਿਹੜਾ ਪ੍ਰਦਰਸ਼ਨ ਆ ਜੀ, ਇਹ ਦੁਆਬਾ ਕਿਸਾਨ ਕਮੇਟੀ ਪੰਜਾਬ ਦਾ ਜਿਹੜਾ ਪ੍ਰਦਰਸ਼ਨ ਆ, ਟਾਂਡਾ, ਦਸੂਹਾ, ਮਕੇਰੀਆਂ, ਪਠਾਨਕੋਟ, ਜਲੰਧਰ ਅਤੇ ਹੁਸ਼ਿਆਰਪੁਰ ਵਿੱਚ ਕਰ ਰਹੀ ਹੈ। ਜਿੱਥੇ ਜਿੱਥੇ ਸਾਡੀ ਜਥੇਬੰਦੀ ਆ, ਉੱਥੇ ਉੱਥੇ ਹਰੇਕ MLA ਸਾਹਿਬ, ਚਾਹੇ ਕੋਈ BJP ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਆਮ ਆਦਮੀ ਪਾਰਟੀ ਦਾ, ਹਰੇਕ ਦੇ ਘਰ ਦੇ ਮੂਹਰੇ ਜਾ ਕੇ ਇਹ ਪ੍ਰਦਰਸ਼ਨ ਕਰ ਰਹੀ ਆ। ਉਹਨਾਂ ਨੂੰ ਜਗਾ ਰਹੀ ਆ ਕਿ ਪਿਛਲੇ ਇੱਕ ਹਫ਼ਤੇ ਤੋਂ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ, ਇਹਦੇ ਵਿੱਚ ਕਿਸਾਨ ਦਾ ਕੋਈ ਕਸੂਰ ਨਹੀਂ। ਇਹ ਜਿਹੜੀਆਂ ਜੋ ਵੀ ਆੜ੍ਹਤੀ ਐਸੋ ਜਾਂ ਸੈਲਰ ਮਾਲਕਾਂ ਦਾ ਅੜਿੱਕਾ ਆ, ਇਹ ਸਰਕਾਰ ਦਾ ਅੜਿੱਕਾ, ਇਹਦੇ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਤਾਂ ਆਪਣਾ 4 ਮਹੀਨੇ ਤੋਂ ਫਸਲ ਪੱਕੀ ਪੁੱਤਾਂ ਵਾਹ ਪਾਲੀ, ਇਸ ਟਾਈਮ ਸਾਡੀ ਫਸਲ ਬਿਲਕੁਲ ਤਿਆਰ ਵਰ ਤਿਆਰ ਆ, ਮੰਡੀਆਂ ਦੇ ਵਿੱਚ ਪਈ ਆ, ਰੁਲ ਰਹੀ ਆ। ਅਸੀਂ ਸਰਕਾਰ ਨੂੰ ਅੱਜ ਹੁਸ਼ਿਆਰਪੁਰ, ਜਲੰਧਰ, ਪਠਾਨਕੋਟ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੀ ਕਮੇਟੀ ਦੁਆਬਾ ਕਿਸਾਨ ਕਮੇਟੀ ਵੱਲੋਂ ਚੇਤਾਵਨੀ ਪੱਤਰ ਦੇ ਰਹੇ ਹਾਂ। ਇਸ ਤੋਂ ਅੱਗੇ ਜੋ SKM ਦਾ ਫੈਸਲਾ ਹੋਊਗਾ, ਉਸ ਦੇ ਹਿਸਾਬ ਨਾਲ ਅਗਾਂਹ ਰਣਨੀਤੀ ਬਣਾ ਕੇ ਉਹ ਫੈਸਲਾ ਕੀਤਾ ਜਾਊਗਾ। ਸਭ ਤੋਂ ਪਹਿਲਾਂ ਜੀ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਆਪਣੇ ਏਰੀਆ ਦੇ ਜਿੰਨੇ ਵੀ ਦਸੂਹਾ, ਮਕੇਰੀਆਂ, ਟਾਂਡਾ ਔਰ ਹੁਸ਼ਿਆਰਪੁਰ MLA ਸਾਹਿਬ ਨੂੰ ਅਸੀਂ ਚੇਤਾਵਨੀ ਪੱਤਰ ਦੇਣ ਆਏ ਹਾਂ। ਇੱਕ ਹਫ਼ਤੇ ਤੋਂ ਪਿਛਲੇ ਤੋਂ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ, ਆੜ੍ਹਤੀ ਵੀਰ ਸਾਡੇ ਤਲਾਈ ਨਹੀਂ ਕਰ ਰਹੇ, ਆੜ੍ਹਤੀ ਵੀਰਾਂ ਦਾ ਝੋਨਾ ਜਿਹੜਾ ਉਹ ਅੱਗੇ ਨਹੀਂ, ਸੈਲਰਾਂ ਵਾਲੇ ਨਹੀਂ ਚੱਕ ਰਹੇ। ਸੈਲਰਾਂ ਵਾਲਿਆਂ ਦਾ ਜਿਹੜਾ ਝੋਨਾ ਪਹਿਲਾਂ ਹੀ ਜਿਹੜਾ ਚੌਲ ਆ ਉਹ ਬਹੁਤ ਜ਼ਿਆਦਾ ਗੋਦਾਮਾਂ ਦੇ ਵਿੱਚ ਪਿਆ ਆ, ਉਹਨਾਂ ਦੇ ਕੋਲ ਜਗ੍ਹਾ ਕੋਈ ਨਹੀਂ। ਪਰ ਮੈਂ ਇਹ ਗਵਰਨਮੈਂਟ ਨੂੰ ਕਹਿਣਾ ਚਾਹੂੰਗਾ ਕਿ ਅੱਜ ਫਸਲ ਪੱਕ ਕੇ ਤਿਆਰ ਹੋ ਗਈ, ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ, ਆੜ੍ਹਤੀ ਵੀਰ ਖੱਜਲ ਹੋ ਰਹੇ ਆ, ਸੈਲਰਾਂ ਵਾਲੇ ਵੀਰ ਖੱਜਲ ਹੋ ਰਹੇ ਆ, ਔਰ ਮਜ਼ਦੂਰ ਵੀਰ ਸਾਡੇ ਖੱਜਲ ਹੋ ਰਹੇ ਆ। ਕਾਰਨ ਕਿ 4 ਮਹੀਨੇ ਹੋ ਗਏ ਫਸਲ ਨੂੰ, ਅੱਜ ਤੁਹਾਡਾ ਇੰਤਜ਼ਾਮ ਕਿਉਂ ਨਹੀਂ ਹੋਇਆ? ਜਦ ਸਾਡੀ ਫਸਲ ਪੱਕ ਕੇ ਬਿਲਕੁਲ ਤਿਆਰ ਆ, ਅਤੇ ਅੱਜ ਤੱਕ ਤੁਹਾਡੀਆਂ ਮੀਟਿੰਗਾਂ ਹੋਈ ਜਾਂਦੀਆਂ ਜੀ, ਕੋਈ ਸੈਲਰਾਂ ਵਾਲਿਆਂ ਨਾਲ ਨਹੀਂ ਸੈੱਟ ਆਉਂਦੀ, ਕੋਈ ਆੜ੍ਹਤੀਆਂ ਦੇ ਨਾਲ ਨਹੀਂ ਸੈੱਟ ਆਉਂਦੀ, ਉਹਦੇ ਵਿੱਚ ਪੀਸਿਆ ਕੌਣ ਜਾ ਰਿਹਾ ਜੀ? ਉਹਦੇ ਵਿੱਚ ਕਿਸਾਨ ਪੀਸਿਆ ਜਾ ਰਿਹਾ। ਅੱਜ ਫਸਲ ਸਾਡੀ ਖਰਾਬ ਹੋ ਰਹੀ ਆ, ਇਸ ਕਰਕੇ ਦੁਆਬਾ ਕਿਸਾਨ ਕਮੇਟੀ ਪੰਜਾਬ ਨੇ ਇਹ ਫੈਸਲਾ ਲਿਆ ਕਿ ਅਸੀਂ ਆਪਣੀ ਅੰਨੀ ਬੋਲੀ ਸਰਕਾਰ ਨੂੰ ਜਗਾਉਣ ਲਈ ਆਪਣੇ MLA ਸਾਹਿਬਾਨ ਜਿਹੜੇ ਚੁਣੇ ਹੋਏ ਆ, ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚੀਏ ਤਾਂ ਕਿ ਸਾਡੀ ਗਵਰਨਮੈਂਟ ਨੂੰ ਪਤਾ ਲੱਗ ਸਕੇ ਕਿ ਵੀ ਲੋਕਾਂ ਦੇ ਵਿੱਚ ਕਿੰਨਾ ਰੋਹ ਆ। ਅੱਜ ਸਾਡੇ ਕੋਲ ਇਕੱਲੀ ਇਕੱਲੀ ਜਿਹੜੀ ਲਿਸਟ ਹੈਗੀ ਆ ਉਹ ਪਈਓ ਆ ਵੀ ਆੜ੍ਹਤੀਆਂ ਦੇ ਕੋਲ, ਆਪਣੇ ਸੈਲਰਾਂ ਵਾਲਿਆਂ ਦੇ ਕੋਲ ਕਿੰਨਾ ਝੋਨਾ ਪਿਆ, ਆੜ੍ਹਤੀਏ ਵੀਰ ਸਾਡੇ ਭਰ ਨਹੀਂ ਰਹੇ, ਇਸ ਕਰਕੇ ਮੂਹਰੇ ਉਹਨਾਂ ਦੀ ਚੁਕਾਈ ਨਹੀਂ ਹੋ ਰਹੀ, ਅਤੇ ਕਿਸਾਨ ਇਹਦੇ ਗੱਬੇ ਪੀਸਿਆ ਜਾ ਰਿਹਾ। ਅੱਜ ਅਸੀਂ ਸਰਕਾਰ ਨੂੰ ਇਹ ਗੱਲ ਦੱਸਣ ਆਏ ਹਾਂ ਵੀ ਜੇ ਤਾਂ ਤੁਸੀਂ ਇੱਕ ਅੱਧੇ ਦਿਨ ਦੇ ਵਿੱਚ ਮਸਲਾ ਸਾਡਾ ਹੱਲ ਕਰ ਦਿੰਦੇ ਹੋ ਤਾਂ ਬਹੁਤ ਵਧੀਆ, ਨਹੀਂ ਤਾਂ ਅਸੀਂ ਵੱਡੇ ਤੌਰ 'ਤੇ ਜਿਹੜਾ ਪੱਕਾ ਪ੍ਰਦਰਸ਼ਨ ਜਾਂ ਪੱਕਾ ਜਾਮ ਲਾ ਕੇ ਅਸੀਂ ਬੈਠਾਂਗੇ।